ਅਸੀਂ ਤੁਹਾਡਾ ਲਾਈਵ ਵੀ ਦੇਖਿਆ, ਤੁਸੀਂ ਕਿਹਾ ਸੀ ਕਿ ਹਰ ਵਾਰੀ ਕਹਿੰਦੇ ਕਿ ਐਵੇਂ ਉਹ ਕੈਰੈਕਟਰ ਨਿਭਾਉਂਦੇ ਕਾਮੇਡੀ ਰੋਮਾਂਟਿਕ, ਔਰ ਇਸ ਵਾਰੀ ਲਾਂਬਾ ਲਾ ਦਿੱਤਾ ਕਿ ਮੈਂ ਆਪਣੇ ਵੱਲੋਂ ਲਾਂਬਾ ਲਾਇਆ, ਹੁਣ ਬਾਕੀ ਲੋਕਾਂ ਦੇ ਸਾਨੂੰ ਲਾਂਬੇ ਹੈਗੇ ਆ ਲਈ। ਤੁਸੀਂ ਇਹ ਕਹਿ ਰਹੇ ਹੋ ਵੀ ਕੁਛ ਬੰਦੇ ਸੀਗੇ ਵਿੱਚੋਂ ਜਿਨ੍ਹਾਂ ਦਾ ਮਸਲਾ ਸੀਗਾ, ਉਹ ਕਿਸੇ ਦਾ ਕਿਸੇ ਬੰਦੇ ਨਾਲ ਸੀ, ਬਟ ਉਹਨਾਂ ਦਾ ਟਾਰਗੇਟ ਐਮੀ ਵਿਰਕ ਬਣਿਆ ਕਿ ਐਮੀ ਵਿਰਕ ਤੋਂ ਗੱਲ ਨਹੀਂ ਬਣੀ, ਐਮੀ ਵਿਰਕ ਤੋਂ ਨਹੀਂ ਗੱਲ ਬਣੀ, ਹੁਣ ਮੈਂ ਕੀ ਕਰ ਲਾ ਯਾਰ, ਨਹੀਂ ਬਣੀ ਤਾਂ ਨਾ ਬਣੀ, ਨਾ ਵੇਖੋ। हाँ, सब तो इंपॉर्टेंट चीज़ है, तुम किसी भी चीज़ को निंदना हों या किसी भी चीज़ को चंगा कहना हों, उन्होंने एक बार पहले फिल्म वेख ली दी होंगी है, तो जो बहुत ही क्लोज बन जिसे तुम्हें भरोसा होंगे वह तो इस चीज़ बारे एक बार जानकारी ले ली दी होंगी है कि उन्हें फिल्म लगे किदा दी। हाँ, फिल्म वेखने तो बाद चंगा माड़ा कह लो, कोई मसला नहीं, किसी मगर लग के किसी की सुनी सुनाई गल से डिसीजन ले लेंगे, वो चंगा नहीं होंगे। सारी इंडस्ट्री जिम्मे कहती है एमी यारा का यार है, एमी एक फोन करते हैं एमी साढ़े लिए खड़ा है, कुछ भी कही है डेट चेंज करनी था एमी गाना फिल्म च चाहिए, तो असं एमी ने कभी ना नहीं की है। सो सही सही दस्यो कि मतलब इस फिल्म के रिलीज़ तो बाद इंडस्ट्री चो किन्ने किते फोन आए और बहुत अच्छे अच्छे मैसेजेस आए। चलो, इंडस्ट्री तो मैंने बहुत ज़्यादा प्यार करते हैं लोग, कोई एक अद्धा हो जिन्हों कोई आपू नहीं चंगा लगता होंगे, मैं खैर मैंने सारी वधिया लगते एक अद्धे बंद छड़ के, वो कलाकार या फिल्म इंडस्ट्री का बंदा नहीं, वो अड्डा है। मतलब यारी वर्ड जिते आ जाए, एमी लिए यारी की डेफिनेशन की है? मेरे लिए सब कुछ ही है जी, तुम मैं वैसे पूछ देना भी थोड़े लिए एक वर्ड के एमी डिस्क्राइब करना हो, मैं यारी वर्ड मेरी चीज़ के ना कि आ ही जाना सीगा। सो मेरे लिए सब तो ज़्यादा इंपोर्टेंट, मतलब तुम ये कह लो क्योंकि सारे रिश्ते खत्म हो जाते हैं, वो सारा थोड़ा माँ प्यो वाला रिश्ता भी यारी च आ जाता, भरावान वाला भी, सजना मित्र वाला, सारा कुछ यारी के मैं इंकलूड कर देना, कंकलूजन कट देना वह उत्थे यारी के वर्ड के। औड़ी गल बैंस बैंस नू मुड़ के फिर कद जांदी है, सजना जद निगाह मार दे निगाह जिंद कड जांदी है, कंबनी जई छिड़ जाए रूनू। तो बंटी बैंस बारे कि उन्होंने जड़े गाने दे लिरिक्स लिखे है, म्यूजिक दिता है, उन्होंने बारे की कहना चाहोगे? अच्छा, इन्हों का भी है गाना फिल्म चो, फिल्म फिल्म च नहीं है, फिल्म के करैक्टर बारे आ कल ही कढ़े अपना वह सुन सकते हो इन्हों तो मैं चढ़ा रहा है क्या सुनो लाइन बहुत ने तो बाद तेरे कन्ना च तो ही नौ गुंजन गए, एक मेरे भाई किशने का तू चाचा उन्हें मोड़ दा। सत श्री अकाल, तुसीं देख रहे हो दैनिक सवेरा टीवी, ते मैं हाँ तान्या, ते साढ़े नाल है जिन्हें पाती है हर पासे भज दौड़ ज्योना मोड़, साढ़े नाल है एमी विर्क एंड नायकरा कौर, थोड़ा वेलकम है जी दैनिक सवेरा टीवी ते। बहुत बहुत प्यार सत्कार जी जी। हां, सो सब तो पहला तो एमी जदों ये फिल्म रिलीज़ हुई है सुपर डुपर हिट हो गई है, अमरिंदर गिल का थोड़ा की फोन आता है? ਭਾਅ ਜੀ ਨਾਲ ਨਹੀਂ ਗੱਲ ਹੋਈ, ਭਾਅ ਜੀ ਦੇ ਤਗੜੇ ਹੋ ਜਾਓ, ਬਸ ਮੇਰੀ ਵਟਸਐਪ 'ਤੇ ਗੱਲ ਹੋਈ ਸੀਗੀ, ਅਤੇ ਉਹਨਾਂ ਨੂੰ ਮੈਂ ਕਿਉਂਕਿ ਭਾਅ ਜੀ ਉਹਨਾਂ ਨੇ ਰਿਲੀਜ਼ ਕੀਤੀ ਹੈ ਖੁਦ ਫਿਲਮ, ਅਤੇ ਮੈਂ ਓਵਰਸੀਜ਼ ਦੀ ਕਲੈਕਸ਼ਨ ਪੁੱਛੀ ਸੀਗੀ ਜਿਹੜੀ ਸੱਚ ਗੱਲ ਹੈ, ਅਤੇ ਹਾਂ ਇੰਨਾ ਮੈਨੂੰ ਜ਼ਰੂਰ ਪਤਾ ਲੱਗਿਆ ਸੀ ਕੱਲ੍ਹ ਜਿਹੜੀ ਸਾਡੀ ਰਿਦਮ ਬੋਇਜ਼ ਦੀ ਟੀਮ ਦੇ ਵੀ ਅਤੇ ਹੋਰ ਵੀ ਬੰਦੇ ਨੇ ਕਹਿੰਦੇ ਵੀ ਅੱਜ ਤੱਕ ਜਿੰਨੀਆਂ ਵੀ ਫਿਲਮਾਂ ਰਿਦਮ ਬੋਇਜ਼ ਨੇ ਕੀਤੀਆਂ ਨੇ ਕਦੇ ਕਾਰਜ ਭਾਅ ਜੀ ਵੱਲੋਂ ਅਤੇ ਅਮਰਿੰਦਰ ਭਾਅ ਜੀ ਵੱਲੋਂ ਇਹ ਨਹੀਂ ਕਿਹਾ ਗਿਆ ਵੀ ਯਾਰ ਫਿਲਮ ਵੇਖ ਕੇ ਸਵਾਦ ਆ ਗਿਆ। ਸੋ ਪਹਿਲੀ ਵਾਰੀ ਇੱਦਾਂ ਹੋਇਆ ਸੀ ਜਾਣਾ ਮੋੜ ਵੇਖ ਕੇ, ਉਹ ਕਹਿੰਦੇ ਵੀ ਪ੍ਰਾਊਡ ਫੀਲ ਕੀਤਾ, ਉਹਨਾਂ ਕਹਿੰਦੇ ਵੀ ਵਧੀਆ ਯਾਰ ਬਹੁਤ ਸਵਾਦ ਆਇਆ ਫਿਲਮ ਦੇਖ ਕੇ, ਪਹਿਲੀ ਵਾਰੀ ਕਿਹਾ ਉਹ, ਕਿਉਂਕਿ ਬੋਲਦੇ ਬਹੁਤ ਘੱਟ ਆ ਹੈ ਨਾ, ਅਤੇ ਉਹਨਾਂ ਨੂੰ ਜਦੋਂ ਕੋਈ ਚੀਜ਼ ਪੁੱਛੋ ਉਦੋਂ ਹੀ ਆਂਸਰ ਕਰਦੇ ਆ, ਪਰ ਇਸ ਵਾਰੀ ਉਹਨਾਂ ਨੇ ਆਪ ਕਿਹਾ ਵੀ ਕਹਿੰਦੇ ਬਹੁਤ ਚੰਗੀ ਫਿਲਮ ਆ। ਸੋ ਨਾਇਕਰਾ, ਤੁਹਾਨੂੰ ਪੁੱਛਾਂਗੇ ਕਿ ਹੁਣ ਤੱਕ ਦਾ ਸਭ ਤੋਂ ਬੈਸਟ ਕਮੈਂਟ ਕਿਹੜਾ ਪੜਿਆ? ਮੇਰੇ ਲਈ ਤਾਂ ਸਾਰੇ ਕਮੈਂਟਸ ਹੀ ਬੈਸਟ ਹੈ ਕਿਉਂਕਿ ਮੇਰਾ ਡੈਬਿਊ ਹੈ, ਸੋ ਮੈਂ ਐਵੇਂ ਨਾ ਕੰਪੈਰੀਜ਼ਨ ਨਹੀਂ ਕਰ ਸਕਦੀ, ਬਟ ਯੈਸ ਮੈਨੂੰ ਬਹੁਤ ਵਧੀਆ ਵਧੀਆ ਕੰਪਲੀਮੈਂਟਸ ਮਿਲ ਰਹੇ ਹੈ ਮੂਵੀ ਲਈ, ਐਂਡ ਸਭ ਤੋਂ ਜ਼ਿਆਦਾ ਤਾਂ ਇਹ ਵਧਾਈਆਂ ਮਿਲ ਰਹੀਆਂ ਕਿ ਮੈਂ ਐਮੀ ਸਰ ਦੇ ਅਪੋਜ਼ਿਟ ਕੰਮ ਕੀਤਾ ਹੈ। ਸੋ ਇੱਕ ਗਾਣਾ ਅਸੀਂ ਤੁਹਾਡੇ ਤੋਂ ਸੁਣਾਂਗੇ, ਦੋ ਦੋ ਲਾਈਨਾਂ ਇਸ ਫਿਲਮ ਦੇ ਇੱਕ ਗਾਣੇ ਦੀਆਂ। ਉਹ ਨਾਇਕਰਾ ਜੀ ਤੁਹਾਨੂੰ ਸੁਣਾਉਣਗੇ, ਮੇਰੇ ਤਾਂ ਕੋਈ ਗਾਣੇ ਹੈ ਨਹੀਂ ਗਾ ਫਿਲਮ ਦੇ ਵਿੱਚ, ਹਾਲਾਂਕਿ ਨਾਇਕਰਾ ਦਾ ਵੀ ਹੈ ਨਹੀਂ ਗਾ, ਪਰ ਨਾਇਕਰਾ ਬਹੁਤ ਸੋਹਣਾ ਗਾਉਂਦੀ ਹੈ, ਇਹਨੂੰ ਮੈਂ ਇੱਕ ਇੰਟਰਵਿਊ ਸੁਣਿਆ ਸੀਗਾ, ਨਾਇਕਰਾ ਜੀ ਤੁਸੀਂ ਇੱਕ ਦੋ ਗੀਤ ਸੁਣਾਓ ਕੋਈ ਨਾ ਕੋਈ ਚੰਗੇ ਜਿਹੇ, ਮੇਰੇ ਤਾਂ ਫਿਲਮ ਦੇ ਵਿੱਚ ਗੀਤ ਹੀ ਹੈ ਨਹੀਂ ਕੋਈ ਇਸ 'ਚ। ਓਕੇ, ਮੈਂ ਆਪਣਾ ਹੀ ਮੂਵੀ ਦਾ ਨਿਗਾਹ ਸੌਂਗ ਦਾ ਇੱਕ ਅੰਤਰਾ ਸੁਣਾਉਂਦੀ ਹਾਂ। ਚੰਨ ਨੂੰ ਵੀ ਚਾਜਿਆ ਚੜਿਆ ਸਾਡੀ ਮੁਲਾਕਾਤ ਹੋ ਗਈ, ਸੂਰਜ ਦਿਆਂ ਹੁੰਦਿਆਂ ਸੁੰਦਿਆਂ ਦਿਨ ਦੇ ਵਿੱਚ ਰਾਤ ਹੋ ਗਈ, ਔੜੀ ਗੱਲ ਬੈਂਸ ਬੈਂਸ ਨੂੰ ਮੁੜ ਕੇ ਫਿਰ ਕਦ ਜਾਂਦੀ ਹੈ, ਸੱਜਣਾ ਜਦ ਨਿਗਾਹ ਮਾਰਦੇ ਨਿਗਾਹ ਜਿੰਦ ਕੱਢ ਜਾਂਦੀ ਹੈ, ਕੰਬਣੀ ਜਈ ਛਿੜ ਜਾਏ ਰੂਹ ਨੂੰ। ਕਿਆ ਬਾਤ ਹੈ, ਕਿਆ ਬਾਤ ਹੈ, ਵੈਰੀ ਨਾਈਸ, ਵੈਰੀ ਨਾਈਸ। ਸੋ ਬੈਂਸ ਬੈਂਸ ਦੀ ਗੱਲ ਹੋਈ ਹੈ, ਸੋ ਉਹਨਾਂ ਬਾਰੇ ਦੱਸੋ, ਬੰਟੀ ਬੈਂਸ ਬਾਰੇ ਕਿ ਉਹਨਾਂ ਨੇ ਜਿਹੜੇ ਗਾਣੇ ਦੇ ਲਿਰਿਕਸ ਲਿਖੇ ਆ, ਮਿਊਜ਼ਿਕ ਦਿੱਤਾ ਹੈ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ? ਕਿਉਂ ਜਾਣਾ ਇੱਧਰ ਘੁੰਮਾ? ਅੱਛਾ, ਇਹਨਾਂ ਦਾ ਵੀ ਹੈਗਾ ਗਾਣਾ ਫਿਲਮ 'ਚ, ਉਹ ਫਿਲਮ ਫਿਲਮ 'ਚ ਨਹੀਂ ਹੈ, ਫਿਲਮ ਦੇ ਕਰੈਕਟਰਸ ਬਾਰੇ ਆ, ਕੱਲ੍ਹ ਹੀ ਕੱਢਿਆ ਆਪਾਂ, ਉਹ ਸੁਣ ਸਕਦੇ ਹੋ ਇਹਨਾਂ ਤੋਂ।
लाइना बहुत ने सारे जिन्हें भी करैक्टर ने फिल्म के इन्ना ज्योने ज्योना मोड़ तो वो साथी उन्होंने बारे आ हर्टन बारे भी तो वह भी गाने पसंद कर रहे सारे अमरिंदर याद नहीं आ रहा नहीं मैं प्ले करके सुना दिना जिहड़ा इन्होंने गाया निगाह गाना अमरिंदर भाई होना ने वह भी बड़ा सोहना बने तो बाकी के भी सारे गाने जैसमीन वाला गाना सिमरन वाला गाना सारे सोहने बने गाने सैड सोंग भी है एक गाने की डेढ़ कलाइन अरमान ने गाया हुआ वह भी पूरा गाना सी अजे कढ़ना है वह भी बड़ा सोहना बने जिमें एमी वीरे ने दसिया भी अमरिंदर वीरे होना ने पहली बार कहा कि यह फिल्म देख के स्वाद आया बड़ी वधिया बनी है ये मैं लगता पहली फिल्म की पोस्ट सी जिद अमरिंदर वीरा कारजवीरा भी जतेंद्र मोहर साहब ज मैं आप सारे जाने एक एक चीज़ इंट्रस्ट सड़ा कि असी अपने हाथों नाल करवाइए देख के बेस्ट होवे सो थैंक यू अमरिंदर वीरे होना का कारज वीरे होना का जिन्होंने दिलों इंट्रस्ट लैके इन्नी वधिया फिल्म बनाई है तो एमी वीरे होना का थैंक यू नायकरा का डेब्यू है इनू वधाई हाँ बाकी किन्नियां का डेब्यू है चतरा मार्क रंधावा जा फिर रिचा जिन्हें भैन का करैक्टर किया तो जिन्हें गाने प्रोड्यूस किए ने जशन इंदर वह भी डेब्यू है सो किन्ने जाने का डेब्यू है इस फिल्म अमीक वीरा जिन्होंने हर्टन का करैक्टर किया सो किसी ने भी देख के नहीं लग्या कि पहली बार काम कर रहे ने वो जिमें बाकिया ने इन फिल्मा कीतिया हुई ने सो उन्होंने काम करते सारे वो परफेक्ट ही लगे ने थैंक यू जतेंद्र मोहर साहब का साढ़े प्रोड्यूसर साहबाना का जिन्होंने मैं भी यह फिल्म इन्ने इस मास्टरपीस जोड़ जोड़न का मौका दिता थैंक यू और गाने बहुत ही सोहने बने सच्ची बहुत सोहने बने हैं सो एमी जिमें मल्टी स्टारर मूवी है सो पहली बार यह मूवी आई है पंजाबी इंडस्ट्री जिद इन्ने सारे कलाकार और इन हमने साड़ी गल हो रही थी जरनैल सिंह जी ना उन्होंने कहा 300 करैक्टर है ना सो आने वाला फ्यूचर किमें देखते हो पंजाबी इंडस्ट्री का बहुत वधिया होगा तो ऑब्वियसली कॉमन सेंस है जी फ्यूचर तो वधिया होना ही है कि मतलब एक्सपैरीमेंट्स नवे होने वाले समय के बस यो मेरी ऑडियंस में बेनती है भी तुम एप्रीशिएट कराया करो जो तो कोई भी बंदा नवा एफर्ट करता है ना बेशक कोई भी हो मतलब समय साडा कोई छोटा भरा है या वड्डा भरा है जो तो मैं किसी नवे तरीके की फिल्म बनाऊँगा तो एप्रीशिएट करनी चाहिए वो चीज़ है ना तो जिदा तुम मोस्टली जिदा बहुत आदम मैं पिछले साल की क्डा उदू पिछले साल का जो तुम रेशो कट के देख लो फिर एंड ऑफ द डे आकर वर्क जो फिल्म कर दें ने वो कॉमेडी कर दें फिर तुम थले कमेंट करके कहना हूँ भी यार कमेडी फिल्म बने जो तुम देखते कले कमेडी हो फिर तुम तो कमेडी बनाई है साढ़े तो बहुत सिखाली है अभी 35-40 दिन बना दें ये तो 1.5 गुना पैसे लगे आते मतलब फॉर एग्जाम्पल ये 10 रुपये ला दिया मतलब ये 10 रुपये लगे और 15 रुपये लगते एक्शन फिल्म जी असं आह की है सो सानू वह सौखा जिहड़ियां सिखालियां फिल्मां बनाउणियां फिर असीं इदां दे चक्करां च असीं क्यों घोड़ियां दे चड्डे पड़वाउणे बहि के फिर असीं आपदा मौज नाल जिहड़ियां फिल्मां चलदियां असीं उह कर लईए सो साडी इही बेनती आ भी तुसीं अपनी फैमिलीज़ दे नाल इदां दीआं फिल्मां देखोगे जाके लोक नायकां दीआं योधिआं दीआं फिल्मां अपने बच्चों दिखाओगे तो डेफिनेटली मैटर करूगी आ चीज़ा तो तुसीं अपने परिवारां नाल जाया करो फिल्मां देखो असीं तुहाडा लाइव भी देखिआ तुसीं कहा सी कि हर वारी कहिंदे कि एमी उह करैक्टर निभांदे कॉमेडी रोमांटिक और इस वारी लांबा लाता जी मैं अपने लो लांबा लाया हुण बाकी लोकां ते साडे नूं लांबे हैगे आ ली ਬਾਕੀ ਉਹ ਲਾ ਦੇਣ ਜਾ ਕੇ ਵੇਖਣ ਜੀ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਔਰ ਤੁਹਾਨੂੰ ਲੱਗਦਾ ਕਿ ਲੋਕਾਂ ਨੇ ਬਹੁਤ ਸਪੋਰਟ ਕੀਤੀ ਹੈ ਤੁਹਾਨੂੰ ਇਸ ਫਿਲਮ ਦੀ ਆ ਜਿੰਨੇ ਪਿਆਰ ਕਰਨ ਵਾਲੇ ਉਹਨਾਂ ਦਾ ਸਪੋਰਟ ਕੀਤੀ ਹੈ ਬਾਕੀ ਕਈ ਜਿਵੇਂ ਜਿਹੜੇ ਬਹੁਤਾ ਪਿਆਰ ਇੰਡਸਟਰੀ 'ਚ ਕਰਦੇ ਆ ਉਹਨਾਂ ਨੇ ਚਲੋ ਆਪਣੇ ਵੱਲੋਂ ਚਲੋ ਖੈਰ ਮੈਂ ਤਾਂ ਪਿਆਰ ਹੀ ਕਰਦੇ ਸਾਰੇ ਬਟ ਤੁਸੀਂ ਇਹ ਕਹਿ ਲਓ ਵੀ ਕੁਛ ਬੰਦੇ ਸੀਗੇ ਵਿੱਚੋਂ ਜਿਨ੍ਹਾਂ ਦਾ ਮਸਲਾ ਸੀਗਾ ਉਹ ਕਿਸੇ ਦਾ ਕਿਸੇ ਬੰਦੇ ਨਾਲ ਸੀ ਬਟ ਉਹਨਾਂ ਦਾ ਟਾਰਗੇਟ ਐਮੀ ਵਿਰਕ ਬਣਿਆ ਕਿ ਐਮੀ ਵਿਰਕ ਤੋਂ ਗੱਲ ਨਹੀਂ ਬਣੀ ਐਮੀ ਵਿਰਕ ਤੋਂ ਨਹੀਂ ਗੱਲ ਬਣੀ ਹੁਣ ਮੈਂ ਕੀ ਕਰ ਲਾਂ ਯਾਰ ਨਹੀਂ ਬਣੀ ਤਾਂ ਨਾ ਬਣੀ ਨਾ ਵੇਖੋ ਪਰ ਸਾਡੇ ਵੱਲੋਂ ਬੇਨਤੀ ਇਹ ਆ ਵੀ ਤੁਸੀਂ ਇੱਕ ਵਾਰ ਜਿਹੜਾ ਹਾਂ ਸਭ ਤੋਂ ਇੰਪੋਰਟੈਂਟ ਚੀਜ਼ ਆ ਤੁਸੀਂ ਕਿਸੇ ਵੀ ਚੀਜ਼ ਨੂੰ ਤੁਸੀਂ ਨਿੰਦਣਾ ਹੁੰਦਾ ਜਾਂ ਕਿਸੇ ਵੀ ਚੀਜ਼ ਨੂੰ ਚੰਗਾ ਕਹਿਣਾ ਹੁੰਦਾ ਉਹਨੂੰ ਇੱਕ ਵਾਰੀ ਫਿਲਮ ਵੇਖ ਲਈ ਹੁੰਦੀ ਹੈ ਅਤੇ ਜਾਂ ਬਹੁਤ ਹੀ ਕਲੋਜ਼ ਬਣ ਜਿਹਦੇ ਤੋਂ ਤੁਹਾਨੂੰ ਭਰੋਸਾ ਹੁੰਦਾ ਉਹਦੇ ਤੋਂ ਇਸ ਚੀਜ਼ ਬਾਰੇ ਇੱਕ ਵਾਰੀ ਜਾਣਕਾਰੀ ਲੈ ਲਈ ਹੁੰਦੀ ਹੈ ਵੀ ਉਹਨੂੰ ਫਿਲਮ ਲੱਗੇ ਕਿੱਦਾਂ ਦੀ ਹਾਂ ਫਿਲਮ ਵੇਖਣ ਤੋਂ ਬਾਅਦ ਤੁਸੀਂ ਚੰਗਾ ਮਾੜਾ ਕਹਿ ਲਓ ਕੋਈ ਮਸਲਾ ਨਹੀਂ ਕਿਸੇ ਮਗਰ ਲੱਗ ਕੇ ਕਿਸੇ ਦੀ ਸੁਣੀ ਸੁਣਾਈ ਗੱਲ 'ਤੇ ਤੁਸੀਂ ਡਿਸੀਜਨ ਲੈ ਲੈਂਦੇ ਹੋ ਉਹ ਚੰਗਾ ਨਹੀਂ ਹੁੰਦਾ ਸੋ ਸਾਰੀ ਇੰਡਸਟਰੀ ਜਿਵੇਂ ਕਹਿੰਦੀ ਐਮੀ ਯਾਰਾ ਦਾ ਯਾਰ ਹੈ ਐਮੀ ਨੂੰ ਇੱਕ ਫੋਨ ਕਰਦੇ ਐਮੀ ਸਾਡੇ ਲਈ ਖੜਾ ਹੈ ਕੁਛ ਵੀ ਕਹੀਏ ਡੇਟ ਚੇਂਜ ਕਰਨੀ ਤਾਂ ਐਮੀ ਗਾਣਾ ਫਿਲਮ 'ਚ ਚਾਹੀਦਾ ਤਾਂ ਅਸੀਂ ਐਮੀ ਨੇ ਕਦੀ ਨਾ ਨਹੀਂ ਕੀਤੀ ਹੈ ਸੋ ਸਹੀ ਸਹੀ ਦੱਸਿਓ ਕਿ ਮਤਲਬ ਇਸ ਫਿਲਮ ਦੇ ਰਿਲੀਜ਼ ਤੋਂ ਬਾਅਦ ਇੰਡਸਟਰੀ 'ਚੋਂ ਕਿੰਨੇ ਕਿਤੇ ਫੋਨ ਆਏ ਔਰ ਬਹੁਤ ਅੱਛੇ ਅੱਛੇ ਮੈਸੇਜਸ ਕੀਤੇ ਲਿਟਰਲੀ ਮੈਨੂੰ ਕੱਲ੍ਹ ਰਾਤ ਵੀ ਗੁਰਨਾਮ ਦਾ ਫੋਨ ਆਇਆ ਅਤੇ ਉਹ ਵੀ ਕਹਿੰਦਾ ਵੀ ਬਹੁਤ ਸੋਹਣੀ ਮਤਲਬ ਲਿਟਰਲੀ ਵੈਸੇ ਵੀ ਚਲੋ ਇੰਡਸਟਰੀ ਤਾਂ ਮੈਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਆ ਲੋਕ ਕੋਈ ਇੱਕ ਅੱਧਾ ਹੋਊ ਜਿਹਨੂੰ ਕੋਈ ਆਪ ਨੂੰ ਨਹੀਂ ਚੰਗਾ ਲੱਗਦਾ ਹੋਊਗਾ ਮੈਂ ਖੈਰ ਮੈਨੂੰ ਸਾਰੀ ਵਧੀਆ ਲੱਗਦੇ ਇੱਕ ਅੱਧੇ ਬੰਦੇ ਨੂੰ ਛੱਡ ਕੇ ਉਹ ਕੋਈ ਕਲਾਕਾਰ ਜਾਂ ਫਿਲਮ ਇੰਡਸਟਰੀ ਦਾ ਬੰਦਾ ਨਹੀਂ ਉਹ ਅੱਡ ਹੈ ਮਤਲਬ ਉਹਨੂੰ ਤੁਸੀਂ ਜਾਣਦੇ ਨਹੀਂ ਗੇ ਮਤਲਬ ਆਮ ਲੋਕ ਨਹੀਂ ਜਾਣਦੇ
ਸੋ ਸਾਰਿਆਂ ਨੇ ਬਹੁਤ ਪਿਆਰ ਕੀਤਾ ਲਿਟਰਲੀ ਮੈਨੂੰ ਮੈਂ ਤੁਸੀਂ ਯਕੀਨ ਨਹੀਂ ਮੰਨਣਾ ਜਿਹੜੇ ਬੰਦੇ ਦਾ ਮੈਂ ਮੈਸੇਜ ਐਕਸਪੈਕਟ ਵੀ ਨਹੀਂ ਸੀ ਕਰਦਾ ਉਹਨਾਂ ਦੇ ਵੀ ਮੈਨੂੰ ਮੈਸੇਜ ਆਏ ਨੇ ਜਿਵੇਂ ਰਾਤ ਚਲੋ ਗੁਰਨਾਮ ਵੀਰੇ ਦੀ ਮੈਂ ਗੱਲ ਦੱਸੀ ਉਹਦਾ ਗੁਰਨਾਮ ਵੀਰੇ ਦਾ ਮੈਸੇਜ ਆਇਆ ਕਹਿੰਦਾ ਵੀ ਬਹੁਤ ਜ਼ਿਆਦਾ ਵਧੀਆ ਫਿਲਮ ਲੱਗੀ ਹੋਰ ਵੀ ਸੱਜਣਾ ਮਿੱਤਰਾਂ ਦੇ ਜਿਹੜੇ ਨੇ ਫਿਲਮ ਵੇਖੀ ਹੈ ਕਈਆਂ ਨੇ ਨਹੀਂ ਵੀ ਵੇਖ ਸਕੇ ਅਜੇ ਚਲੋ ਬਿਜ਼ੀ ਹੋਣ ਕਰਕੇ ਸੋ ਦੁਆਵਾਂ ਸਾਰੇ ਵੀਰਾਂ ਨੇ ਦਿੱਤੀਆਂ ਨੇ ਸੋ ਇਸ ਫਿਲਮ ਦੀ ਵੇਟ ਸਾਰੀ ਇੰਡਸਟਰੀ ਨੂੰ ਵੈਸੇ ਵੀ ਸੀਗੀ ਸਾਰਿਆਂ ਨੂੰ ਇੱਦਾਂ ਲੱਗਦਾ ਸੀਗਾ ਵੀ ਯਾਰ ਵੱਡੀ ਫਿਲਮ ਮਲਟੀ ਸਟਾਰ ਫਿਲਮ ਬਣਦੀ ਪਈ ਹੈ ਇਹਦਾ ਕੀ ਕਿੱਦਾਂ ਦੀ ਫਿਲਮ ਹੋਊਗੀ ਕਿੱਦਾਂ ਦੀ ਨਹੀਂ ਹਨਾ ਸੋ ਸਾਰੇ ਲੋਕਾਂ ਨੇ ਐਪਰੀਸ਼ੀਏਟ ਕੀਤਾ ਅਤੇ ਸਾਰਿਆਂ ਨੇ ਮਤਲਬ ਸਤਿਕਾਰ ਦਿੱਤਾ ਅਤੇ ਸਪੋਰਟ ਵੀ ਕੀਤੀ ਹੈ ਨੋ ਡਾਊਟ ਸੋ ਅਸੀਂ ਜਿਵੇਂ ਫਿਲਮ 'ਚ ਦੇਖਿਆ ਡੋਗਰ ਨੇ ਯਾਰ ਮਾਰ ਕੀਤੀ ਹੈ ਹਨਾ ਯਾਰੀ ਵਰਡ ਜਿੱਥੇ ਆ ਜਾਏ ਐਮੀ ਲਈ ਯਾਰੀ ਦੀ ਡੈਫੀਨੇਸ਼ਨ ਕੀ ਹੈ ਮੇਰੇ ਲਈ ਸਭ ਕੁਛ ਹੈ ਜੀ ਤੁਸੀਂ ਮੈਨੂੰ ਵੈਸੇ ਪੁੱਛ ਦੇਣਾ ਵੀ ਤੁਹਾਡੇ ਲਈ ਇੱਕ ਵਰਡ ਦੇ ਵਿੱਚ ਐਮੀ ਨੂੰ ਡਿਸਕ੍ਰਾਈਬ ਕਰਨਾ ਹੋਵੇ ਤਾਂ ਮੈਂ ਯਾਰੀ ਵਰਡ ਮੇਰੀ ਚੀਜ਼ ਦੇ ਵਿੱਚ ਕਿਤੇ ਨਾ ਕਿਤੇ ਆ ਹੀ ਜਾਣਾ ਸੀਗਾ ਸੋ ਮੇਰੇ ਲਈ ਸਭ ਤੋਂ ਜ਼ਿਆਦਾ ਇੰਪੋਰਟੈਂਟ ਮਤਲਬ ਤੁਸੀਂ ਇਹ ਕਹਿ ਲਓ ਕਿਉਂਕਿ ਸਾਰੇ ਰਿਸ਼ਤੇ ਖਤਮ ਹੋ ਜਾਂਦੇ ਨੇ ਉਹਦੇ 'ਚ ਸਾਰਾ ਤੁਹਾਡਾ ਮਾਂ ਪਿਓ ਵਾਲਾ ਰਿਸ਼ਤਾ ਵੀ ਯਾਰੀ 'ਚ ਆ ਜਾਂਦਾ ਭਰਾਵਾਂ ਵਾਲਾ ਵੀ ਸੱਜਣਾ ਮਿੱਤਰਾਂ ਵਾਲਾ ਸਾਰਾ ਕੁਛ ਯਾਰੀ ਦੇ ਵਿੱਚ ਮੈਂ ਇੰਕਲੂਡ ਕਰ ਦੇਣਾ ਕੰਕਲੂਜਨ ਕੱਢ ਦੇਣਾ ਉਹਦਾ ਉੱਥੇ ਯਾਰੀ ਦੇ ਵਰਡ ਦੇ ਵਿੱਚ ਸੋ ਨਾਇਕਰਾ ਪੱਟੀ ਕਿੰਨੀ ਵਾਰੀ ਬੰਨੀ ਸੀ ਹਕੀਮ ਨਾ ਮਰੀਜ਼ਾਂ ਵਾਸਤੇ ਹੁੰਦੇ ਨੇ ਵੇਲੜਾਂ ਤੇ ਝੂਠਿਆਂ ਵਾਸਤੇ ਨਹੀਂ ਕਿਆ ਬਾਤ ਹੈ ਪਤਾ ਕਿਹੜਾ ਮੈਂ ਬਾਈ ਨੂੰ ਅੱਜ ਸੀ ਮੈਂ ਤੇ ਬੰਟੀ ਭਾਈ ਇਕੱਠੇ ਬੈਠੇ ਉਹੀ ਜਦੋਂ ਕਹਿੰਦਾ ਅੱਖ ਚੋਂ ਲਿਹਾਜ਼ ਮੁੱਕਦੀ ਹੈ ਨਾ ਕਹਿੰਦਾ ਅੱਖ ਗਹਿਰੀ ਨਹੀਂ ਖਾਲੀ ਹੋ ਜਾਂਦੀ ਹੈ ਜਮ੍ਹਾਂ ਤੇਰੇ ਅਰਗੀ ਕਹਿੰਦਾ ਫਿਰ ਬੰਦਾ ਜਮ੍ਹਾਂ ਤੇਰੇ ਅਰਗਾ ਲੱਗਦਾ ਚਾਚਾ ਉਹ ਜਿਹੜੀ ਚਤਰੇ ਨੇ ਲਾਈਨ ਬੋਲੀ ਹੈ ਜਦੋਂ ਉਹਨੂੰ ਜੈਮਲ ਦੇ ਮਾਰਦੇ ਫੈਰ ਉਹ ਬੜੀ ਸੋਹਣੀ ਲਾਈਨ ਆ ਬਾਕੀ ਹਰ ਵੀ ਜਿਹੜਾ ਉਹ ਕਹਿੰਦਾ ਕਹਿੰਦਾ ਮਾਲਕੀ ਮੁੜ ਕੇ ਤਾਂ ਵੱਡੀ ਹੁੰਦੀ ਹੈ ਸਟਾਰਟਿੰਗ ਦੇ ਵਿੱਚ ਹੀ ਜਦੋਂ ਉਹ ਜਗੀਰ ਦੱਸ ਤਾਂ ਕਹਿੰਦਾ ਮਾਲਕੀ ਸਾਡੇ ਕੋਲ ਹੈ ਸੋ ਜਤਿੰਦਰ ਬਾਈ ਦਾ ਮਤਲਬ ਤੋੜ ਹੈ ਨਹੀਂ ਅਤੇ ਇੱਕ ਉਹੜਾ ਕਹਿੰਦਾ ਵੀ ਵੱਗ ਪਿੱਛੇ ਲੱਗ ਕੇ ਕੀਲਾ ਤਾਂ ਵਟਾ ਲਿਆ ਖੇਤ ਹੀ ਚਰੇਗਾ ਖੁੱਲ੍ਹੀ ਨਹੀਂ ਮਿਲਦੀ ਸੋ ਬਹੁਤ ਸੋਹਣੀਆਂ ਚੀਜ਼ਾਂ ਜਿਹੜੀਆਂ ਮਤਲਬ ਜਿਹੜੇ ਇੰਟੈਲੀਜੈਂਟ ਬੰਦੇ ਨੇ ਇੰਟੈਲੈਕਚੁਅਲ ਬੰਦੇ ਨੇ ਉਹਨਾਂ ਨੂੰ ਬਹੁਤ ਜ਼ਿਆਦਾ ਪਸੰਦ ਆਉਣਗੀਆਂ ਇੱਕ ਡਾਇਲੋਗ ਤੁਹਾਡੇ ਵੱਲੋਂ ਮੈਨੂੰ ਹੁਣ ਨਹੀਂ ਮੈਂ ਬੋਲ ਕੇ ਨਹੀਂ ਦੱਸਣਾ ਦੱਸ ਹੀ ਦਿੱਤੇ ਜਿਹੜੇ ਵੀਰੇ ਨੇ ਅਸੀਂ ਇਕੱਠੇ ਬੈਠ ਕੇ ਵੀ ਯਾਰ ਆਹ ਵੀ ਸਵਾਦ ਆ ਰਿਹਾ ਆਹ ਵੀ ਮਤਲਬ ਇੱਕ ਇੱਕ ਚੀਜ਼ ਜਿਵੇਂ ਜੈਮਲ ਦਾ ਕਰੈਕਟਰ ਸੀ ਨਾ ਕੌਣ ਭਲਾ ਮਤਲਬ ਉਹ ਇੱਕ ਇੱਕ ਗੱਲ ਜਾਂ ਜਿਵੇਂ ਜਦੋਂ ਡੋਗਰ ਅਤੇ ਜਿਉਣਾ ਆਪਸ 'ਚ ਜਦੋਂ ਗੱਲ ਕਰ ਰਹੇ ਨੇ ਜਦੋਂ ਡੋਗਰ ਕਹਿੰਦਾ ਜਿਉਣੇ ਨੂੰ ਵੀ ਮੈਂ ਜੈਮਲ ਆ ਤੈਨੂੰ ਕਦੋਂ ਨਾ ਜਾਣਦਾ ਪਰ ਮੇਰਾ ਕਦੇ ਪੱਗ ਵਟਾਉਣ ਨੂੰ ਜੀ ਨਹੀਂ ਕੀਤਾ ਮਗਰੋਂ ਆਵਾਜ਼ ਆਉਂਦੀ ਹੈ ਜੈਮਲ ਦੀ ਹੈ ਨਾ ਵੀ ਮੈਂ ਗੁੱਸੇ ਹਾਂ ਉਹ ਇੱਕ ਇੱਕ ਚੀਜ਼ ਇੱਕ ਇੱਕ ਮਾੜੀਆਂ ਮਾੜੀਆਂ ਨਿੱਕੀਆਂ ਨਿੱਕੀਆਂ ਚੀਜ਼ਾਂ ਨੇ ਨਾ ਉਹ ਬੜੀਆਂ ਕਮਾਲ ਦੀਆਂ ਨੇ ਕਮਾਲ ਦੀ ਕਨਵਰਸੇਸ਼ਨ ਹੈ ਫਿਰ ਜਦੋਂ ਆਪਣਾ ਕਿਸ਼ਨੇ ਦੀ ਜਦੋਂ ਚਿੱਠੀ ਆਉਂਦੀ ਆ ਉਹਦੇ ਤੋਂ ਬਾਅਦ ਵੀ ਸਿੱਧ ਨਾਲ ਜਿਹੜੀ ਕਨਵਰਸੇਸ਼ਨ ਆ ਜਿਉਣੇ ਦੀ ਉਹ ਬੜੀ ਕਮਾਲ ਦੀ ਹੈ ਸੋ ਕਿੰਨੇ ਹੀ ਥਾਵੇਂ ਜਾਂ ਜਿਵੇਂ ਜਦੋਂ ਬਿਸ਼ਨੀ ਆਪਣੇ ਸਹੁਰਿਆਂ ਨੂੰ ਤੁਰਦੀ ਆ ਪੇਕਿਆਂ ਤੋਂ ਮਾਂ ਬੜੀ ਵਧੀਆ ਉੱਥੇ ਗੱਲ ਕਹਿੰਦੀ ਆ ਵੀ ਸਹੁਰੀ ਖਿੜੇ ਮੱਥੇ ਜਾਈਦਾ ਅਤੇ ਪੇਕੇ ਹੱਸਦੇ ਵਸਦੇ ਰਹਿੰਦੇ ਨੇ ਸੋ ਬੜੇ ਕਮਾਲ ਦੀ ਕਨਵਰਸੇਸ਼ਨ ਬੜੀ ਡਿਟੇਲਿੰਗ ਹੋਈ ਆ ਬਿਲਕੁਲ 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 ਇੱਕ ਹੋਰ ਗੱਲ ਬੀਨੂ ਢਿੱਲੋਂ ਨੇ ਬੜਾ ਸੋਹਣਾ ਕਿਹਾ ਕਿ ਅਸੀਂ ਸੋਚ ਰਹੇ ਸੀ ਕਿ ਬੱਚਿਆਂ ਨੂੰ ਕਿਵੇਂ ਦਿਖਾਵਾਂਗੇ ਘੋੜੀਆਂ ਡਾਕੂ ਕਿ ਇਹ ਚੀਜ਼ਾਂ ਵੀ ਹੁੰਦੀਆਂ ਸੀ ਔਰ ਇਸ ਫਿਲਮ ਤੋਂ ਅਸੀਂ ਦੁਬਾਰਾ ਇਹ ਚੀਜ਼ਾਂ ਦੇਖ ਰਹੇ ਹਾਂ ਜੀ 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 ਜਦੋਂ ਤੁਸੀਂ ਦਿਖਾਓਗੇ ਜਾ ਕੇ ਤੁਹਾਨੂੰ ਆਪਣੇ ਆਪ ਨੂੰ ਮਨ ਮਹਿਸੂਸ ਹੋਊਗਾ ਵੀ ਅਸੀਂ ਬੱਚਿਆਂ ਨੂੰ ਲੈ ਕੇ ਆਏ ਇੰਨੀ ਵਧੀਆ ਫਿਲਮ ਵਿਖਾਉਣ ਇਹ ਸਾਡੀ ਗਰੰਟੀ ਹੈ ਤੁਹਾਨੂੰ ਸੋ ਤੁਸੀਂ ਕੀ ਕਹਿੰਦੇ ਮੈਂ ਬਸ ਇਹੀ ਕਹਿਣਾ ਚਾਹਾਂਗੀ ਕਿ ਬੱਚੇ ਜ਼ਰੂਰ ਇਹ ਮੂਵੀ ਵੇਖਣ ਜਾਣ ਕਿਉਂਕਿ ਸਾਡੇ ਯੰਗਸਟਰਸ ਨੂੰ ਤਾਂ ਫਿਰ ਵੀ ਪਤਾ ਥੋੜ੍ਹਾ ਬਹੁਤ ਬਟ ਬੱਚਿਆਂ ਨੂੰ ਨਹੀਂ ਪਤਾ ਕਿ ਇੱਦਾਂ ਦੀ ਸਾਡੀ ਪੰਜਾਬੀ ਹਿਸਟਰੀ 'ਚ ਵੀ ਹੀਰੋਜ਼ ਰਹੇ ਨੇ ਸੋ ਜ਼ਰੂਰ ਵੇਖਣ ਜਾਓ ਜਿਉਣਾ ਮੋੜ ਅੱਛਾ ਮੈਂ ਬਸ ਇਹੀ ਕਹਿਣਾ ਚਾਹੂੰਗਾ ਕਿ ਫਿਲਮ ਦੇ ਜ਼ਰੀਏ ਤੁਸੀਂ ਇਹਦੀ ਸਿਨਮੈਟੋਗ੍ਰਾਫੀ ਇਹਦੇ ਸਾਊਂਡ ਨੂੰ ਅਤੇ ਇਹਦੇ 'ਚ ਜਿਹੜੇ ਡਾਇਲੋਗ ਕਨਵਰਸੇਸ਼ਨ ਹੈ ਇਹਦੇ 'ਚ ਕੋਸਟਿਊਮ ਹੈ ਇਹਦੇ 'ਚ ਮੇਕਅਪ ਦਾ ਕੰਮ ਹੈ ਇਹਦੇ 'ਚ ਇੱਕ ਇੱਕ ਜਿਹੜਾ ਕਰੈਕਟਰ ਹੈ ਉਹ ਸਾਰਿਆਂ ਨੂੰ ਤੁਸੀਂ ਐਕਸਪੀਰੀਅੰਸ ਕਰੋ ਅਤੇ ਇੱਦਾਂ ਦੀਆਂ ਫਿਲਮਾਂ ਹਾਂ ਉਹ ਤੁਸੀਂ ਕਰ ਸਕਦੇ ਹੋ ਐਕਸਪੀਰੀਅੰਸ ਅਸੀਂ ਲੋਕਾਂ ਨੇ ਤਾਂ ਬੜੀਆਂ ਰਾਤਾਂ ਜਾਗ ਕੇ ਮਿਹਨਤ ਕਰਕੇ ਇਹ ਚੀਜ਼ ਬਣਾਈ ਹੈ ਸੋ ਤੁਸੀਂ ਇਹ ਐਕਸਪੀਰੀਅੰਸ ਕਰੋ ਅਤੇ ਤੁਹਾਨੂੰ ਚੰਗਾ ਲੱਗੂਗਾ ਜਦੋਂ ਤੁਸੀਂ ਮਗਰੋਂ ਆ ਕੇ ਆਪਣੇ ਫੋਨ 'ਤੇ ਜਾਂ ਕਿਤੇ ਵੇਖੋਗੇ ਉਹ ਸਵਾਦ ਨਹੀਂ ਆਉਣਾ ਉਹ ਐਕਸਪੀਰੀਅੰਸ ਨਹੀਂ ਹੋਣਾ ਜਿਹੜਾ ਤੁਸੀਂ ਥੀਏਟਰ 'ਚ ਕਰ ਸਕਦੇ ਹੋ ਸੋ ਜਿਵੇਂ ਹੁਣ ਤੱਕ ਇਸ ਫਿਲਮ ਨੂੰ ਬਹੁਤ ਵਧੀਆ ਰਿਸਪੋਂਸ ਮਿਲ ਰਿਹਾ ਅਸੀਂ ਵੀ ਉਮੀਦ ਕਰ ਰਹੇ ਹਾਂ ਕਿ ਇੱਦਾਂ ਹੀ ਇਹ ਫਿਲਮ ਨੂੰ ਰਿਸਪੋਂਸ ਮਿਲਦਾ ਰਹੇ ਅਤੇ ਤੁਹਾਨੂੰ ਹੋਰ ਬਹੁਤ ਸੋਹਣੇ ਸੋਹਣੇ ਮੈਸੇਜਸ ਕਾਲਸ ਆਉਂਦੇ ਰਹਿਣ ਥੈਂਕ ਯੂ ਸੋ ਮਚ ਫੋਰ ਜੁਆਇਨਿੰਗ ਵਿਦ ਅਸ